ਵਾਹਿਗੁਰੂ ਜੀ। ਸ੍ਰੀ ਨਾਨਕ ਪਾਦ ਪੰਕਜ ਬੰਦਨ, ਪਾਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬੇਗਨਨ ਕੇ ਨਾਸਕ, ਬੇਗਨਨ ਕੇ ਨਾਸਕ। ਸ੍ਰੀ ਹਰਿ ਗੋਬਿੰਦ ਸ਼ੋਭ ਸੁਮਤਿ ਪ੍ਰਕਾਸ਼ਕ। ਗੁਰੂ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋਂ ਤਰਾਂ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ, ਜੀਤੇ ਪੰਜ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚਉਪਈ ਲੋਕਾ ਰੀਤ ਜੋ ਜਗਿ ਪਵੀਤਾ, ਹੋਤ ਪੁਰਾਤਨ ਟੂਟਤ ਨੀਤਾ। ਬਹੁਰ ਬਹੁਰ ਲੈ ਅਵਰ ਸੋ ਪਾਵਾ, ਜਗ ਮਿਥਿਆ ਤਸ ਬਨਿਓ ਬਨਾਵਾ। ਲੋਕਾ ਰੀਤ ਜੋ ਜਗਿ ਪਵੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਦੇਖ ਜਾਣੇ ਜੋਤ ਰੂਪ। ਚਬਰ ਛਤਰ ਤਖਤ ਦੇ ਮਾਲਕ, ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਸਾਧ ਸੰਗਤ ਵਿੱਚ ਸਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ। ਆਪ ਸਾਰੇ ਵਡਭਾਗੀ ਹੋ। ਸਾਧ ਸੰਗਤ ਵਿੱਚ ਬੈਠ ਕਰਕੇ ਸੋ ਦਰ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਸਰਵਨ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਸਾਧ ਸੰਗਤ ਜੀ,
ਆਪਾਂ ਸਾਰੇ ਜਾਣਦੇ ਹਾਂ ਜੋ ਚੜ੍ਹਦੇ ਦਿਨਾਂ ਵਿੱਚ ਸਮੂਹ ਖਾਲਸਾ ਪੰਥ ਉਸ ਮਹਾਨ ਸ਼ਹੀਦਾਂ ਨੂੰ ਯਾਦ ਕਰਦਾ ਹੈ ਜਿਹੜੇ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਅਤੇ ਹਰਿਮੰਦਰ ਸਾਹਿਬ ਜਦੋਂ ਜ਼ਾਲਮ ਹਿੰਦ ਦੀ ਸਰਕਾਰ ਨੇ ਜੋ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕਰ ਦਿੱਤਾ ਸੀ, ਹੱਲਾ ਬੋਲ ਕਰਕੇ ਚੜ੍ਹ ਗਏ ਸੀ, ਉੱਥੇ ਉਸ ਮਹਾਨ ਸ਼ਹੀਦਾਂ ਨੇ, ਸਿੰਘ ਸੂਰਮਿਆਂ ਨੇ, ਖਾਲਸੇ ਨੇ ਜੋ ਮੁਕਾਬਲਾ ਕੀਤਾ, ਡਟ ਕੇ ਮੋਰਚੇ ਸੰਭਾਲੇ, ਜਿਨ੍ਹਾਂ ਦੀ ਅਗਵਾਈ ਹੇਠ ਜਿਸ ਤਰ੍ਹਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਅਤੇ ਹੋਰ ਅਨੇਕ ਜਰਨੈਲ ਸੂਰਮੇ ਜਿਸ ਤਰ੍ਹਾਂ ਜਨਰਲ ਸੁਬੇਗ ਸਿੰਘ ਹੋਵੇ, ਇਹਨਾਂ ਦੀ ਅਗਵਾਈ ਵਿੱਚ ਸਿੰਘ ਸੂਰਮਿਆਂ ਨੇ ਡਟ ਕੇ ਜੋ ਉੱਥੇ ਮੁਕਾਬਲਾ ਕੀਤਾ ਹੈ। ਸੋ ਅੱਜ ਦਾ ਦਿਨ 3 ਜੂਨ ਨੂੰ ਸਾਧ ਸੰਗਤ ਜੀ ਜੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਸ਼ਹੀਦੀ ਨੂੰ ਮਨਾਉਣ ਵਾਸਤੇ ਬਹੁਤ ਸਾਰੀਆਂ ਸੰਗਤਾਂ ਇਕੱਤਰ ਹੋਈਆਂ ਸੀ ਅਤੇ ਫਿਰ ਉਸ ਹੀ ਵਕਤ ਜ਼ਾਲਮ ਸਰਕਾਰ ਨੇ ਕਰਫਿਊ ਲਾ ਦਿੱਤਾ ਸੀ। ਸੋ ਇਹਨਾਂ ਦਾ ਇਹ ਟੈਕਟਿਕ ਸੀ, ਸਾਰੀਆਂ ਸੰਗਤਾਂ ਵਿੱਚ ਲਿਆ ਕਰਕੇ ਫਿਰ ਬਾਅਦ 'ਚ ਹੀ ਕਰਫਿਊ ਲਾਉਣਾ ਸੀ। ਫਿਰ ਜਿਸ ਤਰ੍ਹਾਂ ਅੱਗੇ ਇਤਿਹਾਸ ਆਉਂਦਾ ਹੈ ਉਹ ਮਹਾਰਾਜ ਕਿਰਪਾ ਕਰਨ ਸੀ ਅਗਲੇ ਹਫਤੇ ਸਰਵਣ ਕਰਾਂਗੇ ਸਾਰਾ ਇਤਿਹਾਸ ਜੇ ਮਹਾਰਾਜ ਕਿਰਪਾ ਕਰਨ। ਸੋ ਉੱਥੇ ਕਰਫਿਊ ਲਗਾ ਦਿੱਤਾ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਤੇ ਉੱਥੇ ਹੁਣ ਬਹੁਤ ਸਾਰੀਆਂ ਸੰਗਤਾਂ ਉੱਥੇ ਸਤਿਗੁਰਾਂ ਦੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਸ਼ਹੀਦੀ ਨੂੰ ਮਨਾਉਣ ਵਾਸਤੇ ਉੱਥੇ ਫਸ ਗਏ ਹਨ ਸੰਗਤਾਂ। ਸੋ ਇਸੇ ਹੀ ਤਰ੍ਹਾਂ ਇੰਗਲਿਸ਼ ਵਿੱਚ ਸੰਖੇਪ ਰੂਪ ਵਿੱਚ ਦੱਸਦੀ ਹੈ। ਸੋ ਇਨ these days, so from the 1st of June, in these days we are remembering those shaheeds, those mahan shaheeds that defend ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਥਾਨ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, when the Jalam Sarkar, the corrupt Sarkar of the time, they chad karke, so they brought their Indian army and they did a hamla on Sachkhand Sahib, Sri Harmandir Sahib, Sri Akal Takht Sahib, and they did a hamla on those Mahan Shaheeds. So they protected, they defended after having morche sambal, so they defended our asthans. So in them shaheeds there was anek shaheeds that had shaheedi at that point. They did a dat ke mukabla, they did a fierce jang against this sarkar. So Sant Gyani Jarnail Singh used to say that they're not going to let any Fauji with their shoes come into Darbar Sahib and do the Beadbi of Maharaj, and that is what they did. They sent these Faujis, by killing them, they sent them back to where they came from, and it was in their agwai hate Sant Gyani Jarnail Singh Ji Mahapurkh with other journals such as General Sobeg Singh, who also spent time in the Indian army, and their tactics, they placed morche around the complex and they did datke mukabla against the sarkar. On today's day, June the 3rd, they were manaying Sri Guru Arjan Dev Sahib Ji Maharaj's Shahidi Purab, and Sangtan from all over had come to manay at Sachkhand Sri Harmandir Sahib. So this tactic of the sarkar, they let all the Sangtan in and then they trapped them by doing a curfew, so all the Sangtan would stay in there. So that is what would happens today. They do a curfew and Maharaj Kirpa Karan. So we will try and look at the itihas of this jang next week, Maharaj Kirpa Karan. So ਇਹ ਜੰਗ ਹੁਣ ਚੱਲਦੀ ਆ ਇਹ ਦਿਨਾਂ ਵਿੱਚ 1 ਜੂਨ ਤੋਂ 6 ਜੂਨ ਤੱਕ, ਤੇ ਉਹ ਮਹਾਨ ਸ਼ਹੀਦਾਂ ਨੂੰ ਸਿੱਖ ਪੰਥ ਯਾਦ ਕਰਦੇ ਹਨ। ਸੋ ਰਹੋ ਵਿਚਾਰ ਜਿਸ ਤਰ੍ਹਾਂ ਸਤਿਗੁਰਾਂ ਨੇ ਇੱਥੇ ਕਿਰਪਾ ਕੀਤੀ ਹੈ, ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੀ ਕਥਾ ਆਰੰਭ ਕਰਵਾਈ ਹੈ। ਸੋ ਪਿਛਲੇ ਹਫਤੇ ਅਸੀਂ ਸਰਵਨ ਕੀਤਾ ਸੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ। ਸੋ ਵੱਡੇ ਉਮਰ ਹੋ ਗਈ ਹਨ, ਬਾਬਾ ਮਹਿਤਾ ਕਾਲੂ ਜੀ ਸੋਚ ਸਮਝ ਕੇ ਜਨੇਊ ਪਾਉਣ ਵਾਸਤੇ ਜੋ ਇਹਨਾਂ ਦੀ ਮਰਿਆਦਾ ਹੈ, ਰੀਤੀ ਹੈ, ਉਹ ਪਾਉਣ ਵਾਸਤੇ ਬਾਬਾ ਮਹਿਤਾ ਕਾਲੂ ਜੀ ਨੇ ਪੰਡਿਤ ਹਰਦਿਆਲ ਜੀ ਨੂੰ ਅਤੇ ਅਨੇਕ ਜੋ ਬ੍ਰਾਹਮਣ ਹੈ, ਖੱਤਰੀ ਹਨ, ਉਹਨਾਂ ਨੂੰ ਸੱਦ ਕਰਕੇ ਲੰਗਰ ਲਾਇਆ ਹੈ। ਸੋ ਇਸੇ ਹੀ ਤਰ੍ਹਾਂ ਸਾਰੇ ਇਕੱਤਰ ਹੋ ਕਰਕੇ ਉਹਨਾਂ ਦੇ ਘਰ ਉੱਥੇ ਆ ਗਏ ਹਨ, ਅਤੇ ਬਾਬਾ ਮਹਿਤਾ ਕਾਲੂ ਜੀ ਪੰਡਿਤ ਹਰਦਿਆਲ ਜੀ ਨੂੰ ਕਹਿੰਦੇ ਹਨ ਉਹ ਹੁਣ ਜਿਹੜੀ ਮਰਿਆਦਾ ਹੈ ਉਹ ਨਿਭਾਉਣਾ ਕਰੋ। ਪੰਡਿਤ ਹਰਦਿਆਲ ਜੀ ਨੇੜੇ ਜੇ ਆਉਂਦੇ ਹਨ ਸਤਿਗੁਰਾਂ ਦੇ ਜੋ ਜਨੇਊ ਪਾਉਣ ਵਾਸਤੇ, ਅਤੇ ਉਹ ਫਿਰ ਬਾਲੀ ਵਿਚਾਰ ਉੱਥੇ ਚੱਲਦੀ ਹੈ। ਸਤਿਗੁਰੂ ਜੀ ਸ਼ਬਦ ਆਸਾ ਦੀ ਵਾਰ ਦੇ ਪਾਠ ਵਿੱਚ ਆਉਂਦਾ ਹੈ, ਸ਼ਬਦ ਉਚਾਰਦੇ ਹਨ, ਸ਼ਲੋਕ ਮਹੱਲਾ ਪਹਿਲਾ, ਦਇਆ ਕਪਾਹ ਸੰਤੋਖ ਸੂਤ,
ਜਤ ਗੰਢੀ ਸਤ ਵੱਟ। ਸੋ ਸਤਿਗੁਰੂ ਜੀ ਫਰਮਾਉਂਦੇ ਹਨ, ਸਮਝਾਉਂਦੇ ਹਨ, ਦਇਆ ਰੂਪੀ ਕਪਾਹ ਹੋਣਾ ਚਾਹੀਦਾ, ਸੰਤੋਖ ਸੂਤ। ਸੋ ਜਿਹੜਾ ਜੋ ਤਾਗਾ ਹੈ, ਸੂਤ ਹੈ, ਉਹ ਸੰਤੋਖ, ਸਬਰ ਸੰਤੋਖ, ਸਤਿਗੁਰਾਂ ਦੇ ਹੁਕਮ ਵਿੱਚ ਰਹਿਣਾ ਚਾਹੀਦਾ ਹੈ। ਜਤ ਗੰਢੀ ਸਤ ਵੱਟ। ਸੋ ਜਤ ਸਤ ਵਿੱਚ ਕਾਇਮ ਰਹਿਣਾ ਚਾਹੀਦਾ, ਉਹਦੀ ਗੰਢੀ ਅਤੇ ਉਹਦੀ ਵੱਟ ਬਣਾਉਣਾ ਕਰੋ। ਇਹ ਜਨੇਊ ਜੀ ਕਾ, ਇਹ ਅਸਲ ਜਨੇਊ ਹੈ ਜੋ ਪਰਲੋਕ ਵਿੱਚ ਜਾ ਕਰਕੇ ਉੱਥੇ ਸਤਿਗੁਰਾਂ ਦੀ ਦਰਗਾਹ ਵਿੱਚ ਪ੍ਰਵਾਨ ਹੈ। ਇਹ ਜੀਓ ਜਨੇਊ, ਇਹ ਅਸਲ ਜਨੇਊ ਹੈ। ਹੋਈ ਤਾਂ ਪਾਡੇ ਘੱਤ। ਸੋ ਇਸੇ ਹੀ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਜੇ ਇਹ ਅਸਲ ਜਨੇਊ ਹੈ ਉਹ ਮੇਰੇ ਗਲੇ 'ਤੇ ਪਾ ਨਾ ਕਰੋ। ਨਾ ਇਹੋ ਟੁੱਟੈ ਨਾ ਮਲ ਲਾਗੈ, ਇਹ ਟੁੱਟਦਾ ਨਹੀਂ, ਇਹਦੇ ਮੈਲ ਨਹੀਂ ਲੱਗਦੀ। ਨਾ ਇਹੋ ਜਲਾ ਨਾ ਜਾਏ, ਨਾ ਇਹ ਸੜ ਸਕਦਾ ਹੈ, ਨਾ ਇਹ ਨਾਸ ਹੁੰਦਾ ਹੈ। ਧੰਨ ਸੋ ਮਾਨਿਕ ਨਾਨਕਾ, ਜੋ ਗੱਲ ਚੱਲੈ ਪਾਏ। ਸਤਿਗੁਰੂ ਜੀ ਸਮਝਾਉਂਦੇ ਹਨ, ਧੰਨ ਉਹ ਮਨੁੱਖ ਹਨ ਜਿਨ੍ਹਾਂ ਨੇ ਜੋ ਅੰਤఃਕਰਨ ਰੂਪੀ, ਆਪਦੇ ਹਿਰਦੇ ਰੂਪੀ ਜੋ ਗਲੇ ਉੱਤੇ ਇਹ ਅਸਲ ਜਨੇਊ ਪਾਇਆ ਹੈ। ਸੋ ਫਿਰ ਸਤਿਗੁਰੂ ਜੀ ਅੱਗੇ ਜਿਸ ਤਰ੍ਹਾਂ ਵਿਚਾਰ ਚੱਲਦੀ ਹੈ, ਜੋ ਬ੍ਰਾਹਮਣ ਜਿਹੜੇ ਹਨ ਉਹ ਪੁੱਛਦੇ ਹਨ, ਪ੍ਰਸ਼ਨ ਕਰਦੇ ਹਨ। ਸਤਿਗੁਰੂ ਜੀ ਫਿਰ ਅੱਗੇ ਸੋ ਸ਼ਬਦ ਉਚਾਰਦੇ ਹਨ, ਚੌਕੜ ਮੁੱਲ ਅਣਾਇਆ ਬਹਿ ਚੌਕਾ ਪਾਇਆ। ਸੋ ਸਤਿਗੁਰੂ ਜੀ ਸਮਝਾਉਂਦੇ ਹਨ, ਜਿਸ ਤਰ੍ਹਾਂ ਕਲਯੁਗ ਦੇ ਸਮੇਂ ਵਿੱਚ ਇਹ ਸੋ 4 ਕੌਡੀਆਂ ਨਾਲ ਇਹ ਜਿਹੜਾ ਜਨੇਊ ਹੈ, ਇਸ ਦੇ ਇੰਨੇ ਪੈਸੇ ਦੇ ਕਰਕੇ ਇਹ ਮੁੱਲ ਲੈਂਦੇ ਹਨ ਤਾਗਾ, ਅਤੇ ਬਹਿ ਚੌਕਾ ਪਾਇਆ। ਫਿਰ ਜਿਹੜੇ ਬ੍ਰਾਹਮਣ ਹਨ ਚੌਂਕੇ 'ਤੇ ਬੈਠ ਕਰਕੇ ਇਹ ਫਿਰ ਪਾਉਂਦੇ ਹਨ ਜਨੇਊ। ਸੋ ਸਿੱਖਾਂ ਕੰਨ ਚੜ੍ਹਾਇਆ, ਫਿਰ ਉਹ ਉਸ ਤੋਂ ਬਾਅਦ ਪਾ ਕਰਕੇ ਇਹ ਕੰਨਾਂ ਵਿੱਚ ਇਹ ਸਿੱਖਿਆ ਦਿੰਦੇ ਹਨ, ਇਹ ਸਿੱਖਿਆ ਚੜ੍ਹਾਉਂਦੇ ਹਨ, ਗੁਰ ਬ੍ਰਾਹਮਣ ਥੇ ਆ, ਕਿ ਇਹ ਜਿਹੜੇ ਬ੍ਰਾਹਮਣ ਨੇ ਤੁਹਾਡੇ ਜਨੇਊ ਪਾਇਆ ਹੈ, ਇਹ ਅੱਜ ਤੋਂ ਬਾਅਦ ਤੁਹਾਡਾ ਗੁਰੂ ਬਣ ਗਿਆ ਹੈ। ਉਹ ਮੋਆ ਉਹ ਚੜ੍ਹ ਪਿਆ। ਸੋ ਸਤਿਗੁਰੂ ਜੀ ਸਮਝਾਉਂਦੇ ਹਨ, ਜਦੋਂ ਫਿਰ ਅੰਤ ਦਾ ਸਮਾਂ ਆਉਂਦਾ ਹੈ, ਮੌਤ ਦਾ ਸਮਾਂ ਆਉਂਦਾ ਹੈ, ਉਹ ਜਿਹੜਾ ਜੀਅ ਹੈ ਉਹ ਮਰ ਜਾਂਦਾ ਹੈ ਅਤੇ ਉਹ ਝੜ ਜਾਂਦਾ ਹੈ। ਨਾਲ ਹੀ ਇਹ ਜਿਹੜਾ ਤਾਗਾ ਜਾਂ ਜਨੇਊ ਹੈ, ਬੇਤੱਗਾ ਗਿਆ, ਇਹ ਨਾਲ ਨਹੀਂ ਜਾਂਦਾ, ਉੱਥੇ ਹੀ ਨਾਸ ਹੋ ਜਾਂਦਾ ਹੈ। ਤਾਗਾ ਜਦੋਂ ਸੰਸਕਾਰ ਹੁੰਦਾ ਹੈ ਉਹ ਵੀ ਸੜ ਜਾਂਦਾ ਉੱਥੇ ਹੀ। ਸਤਿਗੁਰੂ ਜੀ ਸਮਝਾਉਂਦੇ ਹਨ, ਇਹ ਜਿਹੜਾ ਤਾਗਾ ਹੈ ਉਹ ਅਗਲੇ ਪਰਲੋਕ ਵਿੱਚ ਨਹੀਂ ਜਾਂਦਾ। ਅੱਗੇ ਫਿਰ ਵਿਚਾਰ ਚੱਲਦੀ ਹੈ, ਸਤਿਗੁਰੂ ਜੀ ਅੱਗੇ ਵਿੱਚ ਸੋ ਸ਼ਬਦ ਉਚਾਰਦੇ ਹਨ, ਲੱਖ ਚੋਰੀਆ ਲੱਖ ਜਾਰੀਆ। ਸੋ ਲੱਖਾਂ ਦੀ ਗਿਣਤੀਆਂ ਵਿੱਚ ਲੋਕਾਂ ਚੋਰੀਆਂ ਕਰਦੇ ਹਨ, ਜਾਰੀਆਂ ਕਰਦੇ ਹਨ, ਜੋ ਵਿਚਾਰ ਕਰਦੇ ਹਨ। ਲੱਖ ਕੂੜੀਆਂ ਲੱਖ ਗਾਲ, ਜੋ ਝੂਠੀਆਂ ਗਵਾਹੀਆਂ ਕਰਦੇ ਹਨ, ਗਾਲਾਂ ਕੱਢਦੇ ਹਨ, ਇਸ ਤਰ੍ਹਾਂ ਦੇ ਪੁੱਠੇ ਕੰਮ ਕਰਦੇ ਹਨ। ਲੱਖ ਠੱਗੀਆਂ ਪਹਿਨਾਮੀਆਂ, ਠੱਗੀ ਕਰਦੇ ਹਨ, ਅਤੇ ਇਸੇ ਤਰ੍ਹਾਂ ਲੁਕ ਲੁਕ ਕਰਕੇ ਸੋ ਪੁੱਠੇ ਕੰਮ, ਸੋ ਮਾੜੇ ਕੰਮ ਕਰਦੇ ਹਨ। ਰਾਤ ਦਿਨ ਇਸ ਜੀ ਨਾਲ, ਰਾਤ ਦਿਨ, ਸੋ ਦਿਨ ਰਾਤ ਇਹਨਾਂ ਕੰਮਾਂ ਵਿੱਚ ਲੀਨ ਰਹਿੰਦੇ ਹਨ। ਤੱਗ ਕਪਾਹ ਹੋ ਕੱਤੀ ਹੈ। ਸੋ ਇਹ ਕਪਾਹ ਲੈ ਕਰਕੇ ਇਹ ਫਿਰ ਜਿਹੜਾ ਜਨੇਊ ਹੈ, ਬਾਹਮਣ ਵੱਟੇ ਆਏ, ਬਾਹਮਣ ਫਿਰ ਵੱਟ ਦਿੰਦਾ ਹੈ, ਤਾਗਾ ਬਣਾਉਂਦਾ ਹੈ, ਜਨੇਊ ਬਣਾਉਂਦਾ ਹੈ। ਕੋਹੇ ਬੱਕਰਾ ਰਿਨ ਖਾਇਆ। ਸੋ ਉਸ ਦਿਨ 'ਤੇ ਜਦੋਂ ਸਾਰੇ ਨੂੰ ਸਦਨਾ ਕਰਦੇ ਹਨ, ਉਹ ਫਿਰ ਬੱਕਰਾ ਲੈ ਕਰਕੇ, ਜਿਸ ਤਰ੍ਹਾਂ ਲੰਗਰ ਲਾਉਂਦੇ ਹਨ ਛਤਰੀ, ਉਹ ਬੱਕਰਾ ਲੈ ਕਰਕੇ ਰਿਨ ਕਰਕੇ, ਸੋ ਇਸ ਤਰ੍ਹਾਂ ਫਿਰ ਖਾਇਆ ਕਰਦੇ ਹਨ ਸਾਰੇ ਇਕੱਤਰ ਹੋ ਕਰਕੇ। ਸਭ ਕੋ ਆਖਿਆ ਪਾਏ, ਫਿਰ ਸਾਰੇ ਕਹਿੰਦੇ ਨੇ ਕਿ ਹੁਣ ਜਨੇਊ ਪਾਉਣਾ ਕਰੋ। ਹੋਏ ਪੁਰਾਣਾ ਸੁੱਟੀ ਹੈ। ਫਿਰ ਜਦੋਂ ਜਨੇਊ ਪੁਰਾਣਾ ਹੋ ਜਾਂਦਾ ਹੈ ਉਹ ਫਿਰ ਸੁੱਟ ਦਿੰਦੇ ਹਨ ਉਸ ਵਕਤ। ਫਿਰ ਸੋ ਭੀ ਫਿਰ ਪਾਈਆ ਹੋਰ, ਜਦੋਂ ਉਹ ਪੁਰਾਣਾ ਹੋ ਜਾਂਦਾ ਹੈ ਨਵਾਂ ਲੈ ਕਰਕੇ ਉਹ ਫਿਰ ਨਵਾਂ ਜਨੇਊ ਪਾ ਲੈਂਦੇ ਹਨ। ਨਾਨਕ ਤੱਗ ਨਾ ਟੁੱਟੇ ਹੀ। ਸੋ ਸਤਿਗੁਰੂ ਜੀ ਸਮਝਾਉਂਦੇ ਹਨ, ਅਸਲ ਜਿਹੜਾ ਤਾਗਾ ਜਨੇਊ ਹੈ ਉਹਦੇ ਵਿੱਚ ਜ਼ੋਰ, ਸੋ ਜੇ ਤੱਗ ਹੋਵੇ ਜ਼ੋਰ, ਉਹਦੇ ਵਿੱਚ ਗਿਆਨ ਰੂਪੀ ਜ਼ੋਰ ਹੁੰਦਾ ਹੈ, ਉਹ ਨਹੀਂ ਟੁੱਟਦਾ। ਸਤਿਗੁਰੂ ਜੀ ਸਮਝਾਉਂਦੇ ਨੇ, ਇਹ ਗਿਆਨ ਰੂਪੀ ਜਨੇਊ ਪਾਉਣਾ ਕਰੋ। ਸੋ ਇੱਥੇ ਪਿਛਲੇ ਹਫ਼ਤੇ ਸਮਾਪਤ ਕੀਤਾ ਸੀ। ਹੁਣ ਜਿਹੜੀ ਅਗਲੇ ਕਥਾ ਚੱਲਦੀ ਹੈ, ਅਗਲੀ ਵਿਚਾਰ ਚੱਲਦੀ ਹੈ, ਉਹ ਸਾਰੀ ਸੋ ਸੰਗਤ ਹੈ ਪ੍ਰੇਮ ਸ਼ਰਧਾ ਨਾਲ ਆਪਾਂ ਸਰਵਣ ਕਰੀਏ ਜੀ। ਮਨ ਚਿਤ ਬਿਰਤੀਆਂ ਇਕਾਗਰ ਕਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੌਪਈ ਲੋਕਾ ਰੀਤ ਜੋ ਜਗਿਆ ਪਵੀਤਾ। ਸਤਿਗੁਰੂ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸਮਝਾਉਂਦੇ ਹਨ ਕਿ ਜਗ ਪਵੀਤਾ, ਇਹ ਜਿਹੜਾ ਜਨੇਊ ਹੈ ਇਹ ਲੋਕਾਂ ਦੀ ਰੀਤੀ ਹੈ, ਲੋਕ ਦਿਖਾਵਾ ਹੈ। ਹੋਤ ਪੁਰਾਤਨ ਟੂਟਤ ਨੀਤਾ। ਜਦੋਂ ਪੁਰਾਤਨ ਹੋ ਜਾਂਦਾ ਹੈ, ਜਦੋਂ ਪੁਰਾਣਾ ਹੋ ਜਾਂਦਾ ਹੈ, ਇਹ ਤੋੜ ਕਰਕੇ, ਇਹ ਪੁਰਾਣਾ ਹੋ ਕਰਕੇ ਟੁੱਟ ਜਾਂਦਾ ਹੈ। ਬਹੁਰ ਬਹੁਰ ਲੈ ਅਵਰ ਸੁਪਾਵਾ। ਫਿਰ ਬਹੁਤੀ ਵਾਰ ਇਸੇ ਹੀ ਤਰ੍ਹਾਂ ਜਦੋਂ ਪੁਰਾਣਾ ਹੋ ਕਰਕੇ ਉਹ ਸੁੱਟ ਦਿੰਦੇ ਹੋ, ਨਵਾਂ ਲੈ ਕਰਕੇ ਨਵਾਂ ਪਾ ਲੈਂਦੇ ਹੋ। ਇਸੇ ਹੀ ਤਰ੍ਹਾਂ they stuck in this cycle. When that gets old, they throw it away, they put a new one on. They throw it away, they put a new one on. ਇਸੇ ਹੀ ਤਰ੍ਹਾਂ ਬਹੁਤ ਵਾਰੀ ਜਦੋਂ ਪੁਰਾਣਾ ਹੋ ਕਰਕੇ ਉਹ ਸਿੱਟ ਦਿੰਦੇ ਹੋ, ਉਹ ਨਵਾਂ ਪਾ ਲੈਂਦੇ ਹੋ ਤੁਸੀਂ। ਜਗ ਮਿਥਿਆ ਤਸ ਬਨਿਓ ਬਣਾਵਾ। ਤੇ ਨਵਾਂ ਫਿਰ ਬਣਾ ਕਰਕੇ ਆਪਦੇ ਸਰੀਰ ਉੱਪਰ ਪੈਣ ਕਰ ਦਿੰਦੇ ਹੋ। ਜੇਕਰ ਹੋਵਹਿ ਜੋਰ ਜਨੇਊ। ਸਤਿਗੁਰੂ ਜੀ ਸਮਝਾਉਂਦੇ ਹਨ, ਜੇਕਰ ਸੋ
ਜੇਕਰ ਇੱਕ ਉਹ ਜ਼ੋਰ ਵਾਲਾ ਜਨੇਊ ਹੋਵੇ, ਤਕੜਾ ਜਨੇਊ ਹੋਵੇ, ਗਿਆਨ ਰੂਪੀ ਤਕੜਾ ਹੋਵੇ। ਮੁਝਗਰ ਦੀਜੈ ਭਗਨ ਨ ਜੇਊ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜੇ ਉਹ ਜ਼ੋਰ ਵਾਲਾ ਜਨੇਊ ਹੋਵੇ, ਉਹ ਮੇਰੇ ਗਲੇ ਰੂਪੀ ਪਾ ਦੋ। ਮਨ ਕੋ ਬਾਸ਼ਨਾ ਨਾ ਸਹਿ ਰਾਸੀ। ਜਿਹੜਾ ਉਹ ਗਿਆਨ ਰੂਪੀ ਜਨੇਊ ਜੋ ਖੋਟੇ ਵਾਸ਼ਨਾ ਨੂੰ ਨਾਸ ਕਰ ਦਿੰਦਾ ਹੈ। ਜਿਹ ਤੇ ਪਦ ਪ੍ਰਾਪਤ ਅਬਨਾਸੀ। ਜਿਹਦੇ ਗਲੇ ਤੇ ਪਾ ਕਰਕੇ ਸੋ ਅਬਨਾਸੀ ਪਦ, ਵਾਹਿਗੁਰੂ ਦੀ ਪਦਵੀ ਪ੍ਰਾਪਤ ਹੋ ਜਾਂਦੀ ਹੈ। ਅਸਬਿਦ ਸ੍ਰੀ ਨਾਨਕ ਗਤ ਦਾਨੀ। ਸੋ ਮੁਕਤੀ ਦਾਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਇਸ ਤਰ੍ਹਾਂ ਵਿਚਾਰ ਕਰਦੇ ਹਨ। ਉਪਦੇਸ਼ਨ ਕੀ ਉਚਰਤ ਬਾਣੀ। ਇਸ ਤਰ੍ਹਾਂ ਉਪਦੇਸ਼ ਦਿੰਦੇ ਹੋਏ ਸਤਿਗੁਰੂ ਜੀ ਜੋ ਸ਼ਬਦ ਬਾਣੀ ਉਚਾਰਦੇ ਹਨ। ਬਚਨ ਬਦਤ ਵਿਪਰਨ ਬਰਿਆਈ। ਸੋ ਇਸੇ ਤਰ੍ਹਾਂ ਜਿਹੜੇ ਫਿਰ ਬ੍ਰਾਹਮਣ ਸੀ ਉਸ ਵਕਤ ਦੇ, ਜਗਿ ਪਵੀਤ ਦਿਓ ਪਹਿਰਾਈ। ਸੋ ਇਸੇ ਹੀ ਤਰ੍ਹਾਂ ਜਿਹੜੇ ਬ੍ਰਾਹਮਣ ਸੀ ਸੋ ਮੱਲੋ ਮੱਲੀ ਜਦੋਂ ਸਤਿਗੁਰੂ ਜੀ ਇਸ ਤਰ੍ਹਾਂ ਵਿਚਾਰ ਕਰਦੇ ਹਨ, ਮੱਲੋ ਮੱਲ ਹੀ ਛੇਤੀ ਛੇਤੀ ਉਹਨਾਂ ਨੇ ਸਤਿਗੁਰਾਂ ਦੇ ਗਲੇ ਉੱਤੇ ਸਿੱਟ ਦਿੱਤਾ ਹੈ ਜਨੇਊ। ਤੂਸ਼ਨ ਭਏ ਤਬਹਿ ਸੁਖ ਸਦਨਾ। ਸੋ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸੁਖਨ ਦੇ ਦਾਤੇ ਉਸ ਵਕਤ ਫਿਰ ਚੁੱਪ ਹੋ ਗਏ। ਦਿਜ ਦੰਬਨ ਕੋ ਕੀਨ ਨਿਕਦਨਾ। ਤੇ ਇਹ ਪਖੰਡ ਨੂੰ ਨਾਸ ਕਰ ਦਿੱਤਾ ਹੈ ਸਤਿਗੁਰਾਂ ਨੇ। ਤਿਹ ਸ਼ਿਨ ਹਰਖਿਓ ਉਰ ਪਰਵਾਰੂ। ਸਾਰੀ ਸੰਗਤ ਫਿਰ ਉਸ ਵਕਤ ਬੜੇ ਖੁਸ਼ ਹੋਏ ਹਨ, ਪਰਿਵਾਰ ਸਮੇਤ ਸਾਰੇ ਖੁਸ਼ ਹੋਏ ਹਨ ਸਤਿਗੁਰਾਂ ਤੇ। ਸਭ ਕੇ ਮਨ ਤੇ ਮਿਟਾ ਖਬਾਰੂ। ਬਹੁਤ ਸਾਰੇ ਖੁਸ਼ ਹੋਏ ਹਨ, ਬਹੁਤ ਸਾਰਾ ਪ੍ਰਸੰਨ ਹੋਇਆ ਹੈ ਸਾਰੇ ਪਰਿਵਾਰ, ਰਿਸ਼ਤੇਦਾਰ, ਸੰਬੰਧੀ। ਬਚਨ ਸੁਣਨ ਕੀ ਦਿਜ ਹਰ ਦਿਆਲੂ। ਤੇ ਜਿਹੜਾ ਪੰਡਿਤ ਹਰਦਿਆਲ ਜੀ ਸੀ ਉਹਦੀ ਪਹਿਲਾਂ ਤੋਂ ਹੀ ਇੱਛਾ ਸੀ ਸਤਿਗੁਰਾਂ ਪਾਸੋਂ ਬਚਨ ਸੁਣਨ ਵਾਸਤੇ। ਵਡ ਲਾਲਸ ਬੋਲਿਓ ਤਿਹ ਕਾਲੂ। ਤੇ ਬਹੁਤ ਸਾਰੀ ਇੱਛਾ ਸੀ, ਲਾਲਚ ਸੀ ਸਤਿਗੁਰਾਂ ਤੋਂ ਹੋਰ ਬਚਨ ਸੁਣਨ ਵਾਸਤੇ। ਊਚ ਕਰਮ ਤੇ ਗਿਰਾ ਉਬਾਚੀ। ਬਾਬਾ ਪੰਡਿਤ ਹਰਦਿਆਲ ਜੀ ਸਤਿਗੁਰੂ ਨੂੰ ਕਹਿੰਦੇ ਹਨ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਜਿਹੜੇ ਵੱਡਿਆਂ ਕਰਮਾਂ ਵਾਲੇ ਹਨ, ਜੋ ਚੰਗੇ ਭਾਗਾਂ ਵਾਲੇ ਹਨ, ਹਿਰਦੇ ਸ਼ੁੱਧ ਕੋ ਇਹ ਸਭ ਸਾਚੀ। ਜਿਨ੍ਹਾਂ ਦਾ ਹਿਰਦਾ ਸ਼ੁੱਧ ਹੈ, ਉਹ ਜਿਹੜੀ ਆਪ ਜੀ ਨੇ ਬਾਣੀ ਬਚਨ ਉਚਾਰਨਾ ਕੀਤੀ ਹੈ, ਉਹ ਮੰਨਣਗੇ ਕਿ ਇਹ ਸੱਚੋ ਸੱਚ ਗੱਲ ਸਹੀ ਹੈ। ਜੋ ਜਗ ਕਾਨ ਸਿੰਖਲਾ ਸੰਗਾ। ਤੇ ਜਿਹੜੇ ਲੋਕ ਇਹ ਜੋ ਸੰਸਾਰ ਦੇ ਪਦਾਰਥਾਂ ਵਿੱਚ ਜੁੜੇ ਹੋਏ ਹਨ, ਮਾੜੇ ਕੰਮਾਂ ਵਿੱਚ ਲੀਨ ਰਹੇ ਹਨ, ਵਰਣ ਧਰਮ ਕਰ ਸਕੈ ਨ ਭੰਗਾ। ਉਹ ਨਹੀਂ ਜਾਣ ਸਕਣਗੇ ਸਤਿਗੁਰੂ ਜੀ ਕਿ ਇਹ ਆਪ ਜੀ ਦੀ ਜਿਹੜੀ ਬਾਣੀ ਹੈ ਇਹ ਸੱਚੋ ਸੱਚ ਹੈ। ਨਿਜ ਮਤ ਕੋ ਜਗਿਆ ਪਵੀਤਾ। ਜਿਹੜਾ ਤੁਸੀਂ ਜਨੇਊ ਤੇ ਜਿਹੜੀ ਜਨੇਊ ਦੀ ਤੁਸੀਂ ਗੱਲ ਕਰਦੇ ਹੋ ਸਤਿਗੁਰੂ ਜੀ, ਗਿਆਨ ਰੂਪੀ ਜਨੇਊ, ਇਹ ਪੂਰਾ ਪਵਿੱਤਰ ਹੈ। ਉਚਰੋ ਬਚਨ ਜੋ ਹੋਤ ਪੁਨੀਤਾ। ਆਪ ਜੀ ਕਿਰਪਾ ਕਰੋ ਸਤਿਗੁਰੂ ਜੀ, ਆਪ ਜੀ ਹੋਰ ਬਚਨ ਉਚਾਰਨਾ ਕਰੋ, ਹੋਰ ਆਪ ਜੀ ਚਾਨਣ ਦੇਣਾ ਕਰੋ, ਉਹ ਜਿਹੜਾ ਪਵਿੱਤਰ ਜਨੇਊ ਹੈ ਉਹਦੇ ਬਾਰੇ ਹੋਰ ਵਿਚਾਰ ਦੱਸਣਾ ਕਰੋ। ਸੁਨਹਿ ਸਭ ਹੈ ਦਿਜ ਬਾਹਜ ਗਿਆਤੀ। ਜਿਹੜੇ ਸਾਰੇ ਬ੍ਰਾਹਮਣ ਉੱਥੇ ਬੈਠੇ ਹੋਏ ਸੀ, ਜਿਹੜੇ ਸਾਰੇ ਖੱਤਰੀ ਬੈਠੇ ਹੋਏ ਸੀ, ਸੰਬੰਧੀ ਆਦਿਕ, ਉਹ ਸਾਰੇ ਸੁਣਦੇ ਹਨ। ਜੋ ਅਟੁੱਟ ਰਹਿ ਸਦਾ ਸੰਗਾਤੀ। ਜਿਹੜਾ ਗਿਆਨ ਰੂਪੀ ਜਨੇਊ ਹੈ, ਜਿਹੜਾ ਟੁੱਟਦਾ ਨਹੀਂ, ਜਿਹੜਾ ਸਦਾ ਵਾਸਤੇ ਸੰਗ ਰਹਿੰਦਾ ਹੈ, ਪਰਲੋਕ ਵਿੱਚ ਵੀ ਜਾ ਕਰਕੇ ਗਿਆਨ ਰੂਪੀ ਜਨੇਊ ਉੱਥੇ ਕੰਮ ਆਉਂਦਾ ਹੈ। ਸੁਨਤ ਸਰੋਣ ਅਰਬਿੰਦ ਬਿਲੋਚਨ। ਉਸ ਵਕਤ ਸਾਰੇ ਜਿਹੜੇ ਸਰੋਤੇ ਹਨ ਉਹ ਸੁਣਦੇ ਹਨ ਸਤਿਗੁਰਾਂ ਦੇ ਬਚਨ। ਬੋਲੇ ਬਾਣੀ ਬੰਦ ਵਿਮੋਚਨ। ਦੁੱਖਾਂ ਦੇ ਨਾਸ਼ ਕਰਨ ਵਾਲੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਬਚਨ ਉਚਾਰਦੇ ਹਨ, ਸ਼ਬਦ ਉਚਾਰਦੇ ਹਨ। ਅੱਗੇ ਸ੍ਰੀ ਮੁਖ ਵਾਕ ਮਹੱਲਾ ਪਹਿਲਾ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਉਚਾਰਦੇ ਹਨ ਬਚਨ ਸ਼ਬਦ। ਨਾਏ ਮੰਨਿਆ ਪਤ ਉਪਜੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸਮਝਾਉਂਦੇ ਹਨ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ ਉਹ ਜਦੋਂ ਮੰਨਦਾ ਹੈ ਜੋ ਜੀ, ਪਤ ਉਪਜੈ, ਜਿਹੜੇ ਫਿਰ ਕਪਾਹ ਦਾ ਜਿਹੜੇ ਪੱਤੇ ਹਨ ਉਹ ਫਿਰ ਉਗਦੇ ਹਨ। ਸਾਲਾਹੀ ਸਚ ਸੂਤ। ਤੇ ਫਿਰ ਜਿਹੜੀ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਹੈ ਉਹ ਕਰਕੇ ਜਿਹੜਾ ਸੂਤ ਹੈ, ਤਾਗਾ ਕਪਾਹ ਬਣ ਕੇ ਸੂਤ ਬਣਦਾ ਹੈ, ਉਹ ਫਿਰ ਸਤਿਗੁਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਕੇ ਬਣਦਾ ਹੈ। ਦਰਗਹ ਅੰਦਰ ਪਾਈਐ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸਮਝਾਉਂਦੇ ਹਨ ਕਿ ਫਿਰ ਇਹ ਜਿਹੜਾ ਤਾਗਾ ਜਨੇਊ ਹੈ ਗਿਆਨ ਰੂਪੀ, ਇਹ ਦਰਗਹ ਜਾ ਕੇ ਸੋ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਜਾ ਕਰਕੇ ਉਹ ਫਿਰ ਪਾਉਣਾ ਕਰ ਸਕਦੇ ਹਾਂ। ਤਗ ਨ ਟੂਟ ਸਪੂਤ। ਇਹ ਤਾਗਾ ਜਿਹੜਾ ਹੈ ਜਨੇਊ ਹੈ, ਇਹ ਨਹੀਂ ਟੁੱਟਦਾ ਹੈ, ਸਦਾ ਵਾਸਤੇ ਸੰਗ ਰਹਿੰਦਾ ਹੈ, ਪਰ ਲੋਕ ਵਿੱਚ ਵੀ ਨਾਲ ਜਾਂਦਾ ਹੈ। ਇਹ ਦਰਗਾਹ ਸਾਧ ਸੰਗਤ ਰੂਪ ਵੀ ਹੈ। ਇਹ ਜਿਹੜਾ ਗਿਆਨ ਰੂਪੀ ਜਨੇਊ ਹੈ, ਇਹ ਸਾਧ ਸੰਗਤ ਵਿੱਚ ਆ ਕਰਕੇ ਇਹ ਪਾਉਣਾ ਕਰੋ।
ਇਹ ਤਾਗਾ ਜਿਹੜਾ ਜਨੇਊ ਹੈ ਇਹ ਨਹੀਂ ਟੁੱਟਦਾ, ਇਹ ਪਰਲੋਕ ਵਿੱਚ ਵੀ ਜਾਂਦਾ ਹੈ ਨਾਲ ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਚੌਪਈ ਜਿਨ ਅਸ ਪਾਇਓ ਜੱਗੇ ਪਵੀਤਾ। ਸਤਿਗੁਰੂ ਜੀ ਸਮਝਾਉਂਦੇ ਹਨ ਜਿਹੜਾ ਇਹ ਜਨੇਊ, ਜਿਹੜਾ ਅਸਲ ਗਿਆਨ ਰੂਪੀ ਜਨੇਊ ਹੈ, ਜਿਹੜਾ ਇਹ ਪਾਉਣਾ ਕਰੂਗਾ, ਸੋ ਸਭ ਥਾਨ ਵਿਕੈ ਨਿਰਭੀਤਾ। ਜਿਹੜਾ ਵੀ ਥਾਨ ਹੋਵੇ, ਜਿੱਥੇ ਵੀ ਜਾਵੇ, ਉਹ ਨਿਰਭੈ ਹੋ ਕਰਕੇ ਜਾ ਸਕਦਾ ਹੈ। ਜਹਾਂ ਜਾਏ ਤਹ ਆਦਰ ਪਾਵਾ। ਜਿੱਥੇ ਜਿੱਥੇ ਜਾਊਗਾ, ਜਿੱਥੇ ਜਿੱਥੇ ਜਾਊਗਾ, ਉੱਥੇ ਬਹੁਤਾ ਸਤਿਕਾਰ ਪ੍ਰਾਪਤ ਕਰੂਗਾ, ਬਹੁਤਾ ਸਤਿਕਾਰ ਆਦਰ ਹੋਵੇਗਾ। ਸਭ ਸੋਭਾ ਸੰਯਤ ਜਸ ਛਾਵਾ। ਜਿੱਥੇ ਜਿੱਥੇ ਜਾਊਗਾ ਉੱਥੇ ਬਹੁਤ ਹੀ ਸੋਭਾ ਹੋਊਗੀ ਉਹਦੀ, ਬਹੁਤਾ ਭਾਰੀ ਜਸ ਹੋਵੇਗਾ ਉਹਦਾ। ਭਗਨ ਨ ਹੋਏ ਸੰਗ ਰਹਿ ਸੋ। ਇਹ ਜਿਹੜਾ ਹੈਗਾ ਹੈ ਇਹ ਸੰਗ ਰਹਿੰਦਾ ਹੈ ਸਦਾ ਵਾਸਤੇ, ਇਹ ਨਾਲ ਹੀ ਰਹਿੰਦਾ ਹੈ, ਇਹ ਨਾਸ ਨਹੀਂ ਹੁੰਦਾ। ਭਾਗ ਜਗੇ ਤੇ ਪਹਿ ਰਹਿ ਕੋ। ਜਿਹੜੇ ਵੱਡਿਆਂ ਭਾਗਾਂ ਵਾਲੇ ਹਨ, ਜਿਨ੍ਹਾਂ ਦੇ ਭਾਗ ਜਾਗੇ ਹੋਏ ਹਨ, ਉਹੀ ਇਹ ਨਾਮ ਰੂਪੀ ਗਿਆਨ ਰੂਪੀ ਜੋ ਜਨੇਊ ਹੈ ਉਹ ਪੈਂਦੇ ਹਨ। ਕਾਮ ਕ੍ਰੋਧ ਮਨ ਲੀਨ ਮਲੀਨਾ। ਕਾਮ ਕ੍ਰੋਧ ਲੋਭ ਮੋਹ ਇਸੇ ਤਰ੍ਹਾਂ ਜਿਹੜੇ ਵਿਸ਼ੇ ਵਿਕਾਰ ਹਨ, ਇਹ ਕਮਾ ਕਰਕੇ ਮਨ ਸਦਾ ਵਾਸਤੇ ਮੈਲਾ ਹੁੰਦਾ ਹੈ। ਸਿਮਰ ਨਾਮ ਕੋ ਜਿਨ ਸੁਚ ਕੀਨਾ। ਜਿਹੜੇ ਜੀ ਅਕਾਲ ਪੁਰਖ ਵਾਹਿਗੁਰੂ ਦਾ, ਹਰੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਦੇ ਹਨ, ਉਹਨਾਂ ਦਾ ਮਨ ਸੱਚਾ ਹੋ ਜਾਂਦਾ ਹੈ। ਤਿਨਹਿ ਉਚਿਤ ਇਹੋ ਜਗਿ ਪਵੀਤਾ। ਸੋ ਜਿਹੜੇ ਜਿਨ੍ਹਾਂ ਦੇ ਮਨ ਸੁੱਚੇ ਹਨ ਉਹੀ ਯੋਗ ਹਨ ਇਹ ਗਿਆਨ ਰੂਪੀ ਜਨੇਊ ਪਾਉਣਾ। ਲੋਕ ਕਾਨ ਤੇ ਸੋ ਵਿਪਰੀਤਾ। ਤੇ ਬਹੁਤ ਸਾਰੇ ਫਿਰ ਲੋਕ ਉਹਨਾਂ ਦਾ ਭਾਰੀ ਜਸ ਕਰਦੇ ਹਨ। ਸੁਨ ਹਰ ਦਿਆਲ ਸੋ ਅਸ ਉਪਦੇਸ਼ਾ। ਸੋ ਜਦੋਂ ਪੰਡਿਤ ਹਰਦਿਆਲ ਜੀ ਨੇ ਇਸ ਤਰ੍ਹਾਂ ਸਤਿਗੁਰਾਂ ਦੀ ਪਾਸੋਂ ਉਪਦੇਸ਼ ਸਰਵਨ ਕੀਤਾ ਹੈ, ਹਿਰਦੈ ਧਾਰ ਲਿਆ ਲਖ ਸੰਦੇਸ਼ਾ। ਸੋ ਫਿਰ ਜਗਤ ਦੇ ਦਾਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ, ਉਹ ਫਿਰ ਆਪਦੇ ਹਿਰਦੇ ਵਿੱਚ ਉਹ ਲਿਵ ਲੀਨ ਹੋ ਗਈ ਅਕਾਲ ਪੁਰਖ ਵਾਹਿਗੁਰੂ ਵਿੱਚ। ਧਨ ਧਨ ਪੁਨ ਧਨ ਵਖਾਨ ਹੈ। ਤੇ ਉਸ ਵਕਤ ਫਿਰ ਸਤਿਗੁਰਾਂ ਨੂੰ ਕਹਿੰਦੇ ਹਨ ਪੰਡਿਤ ਹਰਦਿਆਲ ਜੀ, ਧੰਨ ਹੋ ਆਪ ਜੀ, ਧੰਨ ਧੰਨ ਹੋ ਆਪ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਆਪਨ ਗਤ ਤੁਮ ਆਪਹਿ ਜਾਣ ਹੈ। ਆਪ ਦੀ ਜਿਹੜੀ ਗਤ ਹੈ, ਮਰਿਆਦਾ ਹੈ, ਆਪ ਜੀ ਆਪ ਹੀ ਜਾਣਦੇ ਹੋ, ਕੋਈ ਨਹੀਂ ਜਾਣਦਾ ਤੁਹਾਡੀ ਪਦਵੀ, ਤੁਹਾਡੀ ਸ਼ਕਤੀ। ਅਵਰ ਨ ਕਾਹੂ ਮਹਿਮਾ ਜਾਨੀ। ਆਪ ਜੀ ਦੀ ਜਿਹੜੀ ਬੜੀ ਭਾਰੀ ਮਹਿਮਾ ਹੈ। ਇੱਕ ਪ੍ਰੋਹਤ ਪਾਹਤ ਅਭਿਮਾਨੀ। ਇੱਕ ਹੀ ਪ੍ਰੋਹਤ ਪੰਡਿਤ ਹਰਦਿਆਲ ਜੀ ਜਾਣਦਾ ਹੈ। ਜਿਹ ਪਰ ਕਰਹਿ ਹੇਰ ਕਰ ਕੁਰਣਾ। ਜਿਹੜੇ ਬਾਕੀ ਸਾਰੇ ਉੱਥੇ ਬ੍ਰਾਹਮਣ ਛਤਰੀ ਬੈਠੇ ਹਨ ਉਹ ਨਹੀਂ ਜਾਣਦੇ। ਤਾਹੂ ਕੋ ਹਰਹੀ ਭਵ ਮਰਨਾ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਇਹ ਪੰਡਿਤ ਹਰਦਿਆਲ ਜੀ ਦਾ ਜਨਮ ਅਤੇ ਮਰਨਾ ਸਾਰਾ ਨਾਸ ਕਰ ਦਿੱਤਾ ਹੈ। 84 ਲੱਖ ਜੂਨਾਂ ਦੇ ਗੇੜੇ। ਤਿਹਸ਼ਨ ਕਾਲੂ ਬਚਨ ਉਚਾਰਾ। ਤੇ ਫਿਰ ਉਸ ਵਕਤ ਜਦੋਂ ਪੰਡਿਤ ਹਰਦਿਆਲ ਜੀ ਨੇ ਹਾਲ ਹੋ ਗਿਆ ਹੈ ਸਤਿਗੁਰਾਂ ਦੇ ਬਚਨਾਂ ਰਾਹੀਂ, ਸੋ ਉਸ ਵਕਤ ਫਿਰ ਜਿਹੜਾ ਬਾਬਾ ਮਹਿਤਾ ਕਾਲੂ ਜੀ ਸੀ ਉਹਨੇ ਬਚਨ ਉਚਾਰਨਾ ਕੀਤੇ। ਅਬ ਭੋਜਨ ਭਾ ਸਗਰੋ ਤਿਆਰਾ। ਸੋ ਉਸ ਵਕਤ ਬਾਬਾ ਮਹਿਤਾ ਕਾਲੂ ਜੀ ਨੇ ਕਹਿਣਾ ਕੀਤਾ ਕਿ ਹੁਣ ਜਿਹੜਾ ਸਾਰਾ ਲੰਗਰ ਤਿਆਰ ਹੋਇਆ ਹੈ, ਜਿਹੜਾ ਸਾਰਾ ਭੋਜਨ ਤਿਆਰਾ ਹੋਇਆ ਹੈ, ਉਹ ਸਾਰੇ ਉੱਠ ਕਰਕੇ ਛਕਲਾ ਕਰੋ। ਦਿਜ ਜੂ ਉਠੋ ਪਾਂਤ ਬੈਸਾਵੋ। हे ਪੰਡਿਤ ਹਰਦਿਆਲ ਜੀ, ਆਪ ਜੀ ਉੱਠ ਕਰਕੇ ਸਾਰੇ ਨੂੰ ਬਿਠਾਓ, ਸਾਰੇ ਨੂੰ ਛਕਾਉਣਾ ਕਰੋ। ਤਜ ਬਿਲੰਬ ਨਿਜ ਭੋਜਨ ਖਾਵੋ। ਜਿਹੜਾ ਸਾਰਾ ਭੋਜਨ ਜੋ ਸਾਰਾ ਤਿਆਰ ਕੀਤਾ ਹੋਇਆ ਹੈ ਆਪ ਜੀ ਛਕਣਾ ਕਰੋ ਸਾਰੇ। ਸੁਨ ਸਭ ਦਿਜ ਉਠ ਚੀਰ ਉਤਾਰੇ। ਸੋ ਜਿਹੜੇ ਸਾਰੇ ਬ੍ਰਾਹਮਣ ਸੀ ਇਹਨਾਂ ਨੇ ਸਰਵਨ ਕਰਕੇ ਸੁਣ ਕਰਕੇ ਜੋ ਸਾਰੇ ਕੱਪੜੇ ਲਾ ਕਰਕੇ ਕਰ ਪੰਕਤ ਬੈਸੇ ਇੱਕ ਸਾਰੇ। ਉਹ ਫਿਰ ਪੰਗਤ ਚ ਬਹਿ ਗਏ, ਇੱਕ ਪੰਗਤ ਚ ਇੱਕ ਬਹਿ ਗਏ ਹੋ ਫਿਰ ਛਕਣ ਵਾਸਤੇ। ਛਤਰੀ ਸਭ ਬੁਲਾਏ ਨਿਜ ਗਿਆਤੀ। ਜਿਹੜੇ ਸਾਰੇ ਛਤਰੀ ਸੀ ਉਹ ਫਿਰ ਆਪਦੇ ਸੰਬੰਧੀ ਸਾਹਿਤ ਬਨ ਬੈਠੇ ਸੋ ਪਾਂਤ ਸੁਹਾਤੀ। ਉਹ ਵੀ ਫਿਰ ਇੱਕ ਪੰਕਤੀ ਚ ਬਹਿ ਗਏ ਸਾਰੇ ਛਤਰੀ। ਅਨਕ ਭਾਂਤ ਪਾਤਰਨ ਧਰ ਆਗੇ। ਤੇ ਅੱਗੇ ਫਿਰ ਜਿਹੜਾ ਸੋ ਅੱਗੇ ਭਾਂਤ ਪਾਤਰਨ ਧਰ ਆਗੇ। ਸੋ ਉਸ ਵਕਤ ਫਿਰ ਜਿਹੜੇ ਰਸੋਈ ਵਿੱਚ ਸੇਵਾ ਕਰ ਰਹੇ ਸੀ, ਕੰਮ ਕਰਦੇ ਸੀ, ਉਹਨਾਂ ਨੇ ਫਿਰ ਭਾਂਡੇ ਅੱਗੇ ਰੱਖਣਾ ਕੀਤੇ। ਸੋ ਪਕਾਰ ਤਬ ਪਰਸਨ ਲਾਗੇ। ਫਿਰ ਜਿਹੜਾ ਸਾਰਾ ਜੋ ਰਸੋਈ ਵਿੱਚ ਸੀ ਭੋਜਨ ਸੀ ਉਹ ਫਿਰ ਪਰੋਸਣਾ ਕੀਤਾ, ਵਰਤਾਉਣਾ ਕੀਤਾ। ਪਾਇਸ ਸਿਤਾ ਕ੍ਰਿਤ ਬ੍ਰਿਧ ਸੰਗਾ। ਸੋ ਜਿਸ ਤਰ੍ਹਾਂ ਖੀਰ ਖੰਡ ਜੋ ਘਿਓ ਆਦਿ ਇਸ ਤਰ੍ਹਾਂ ਸਾਰਾ ਵਰਤਾਉਣਾ ਕੀਤਾ। ਸਪਤ ਪਰਸਗੇ ਸੰਗ ਉਮੰਗਾ। ਤੇ ਜਿਹੜੇ ਸਾਰੇ ਚੌਲ ਸੀ ਇਸੇ ਤਰ੍ਹਾਂ ਦਹੀਂ ਆਦਿਕ
ਇਹ ਵੀ ਸਾਰਾ ਵਰਤਾਉਣਾ ਪਰੋਸਣਾ ਕੀਤਾ। ਸੂਖਮ ਓਦਨ ਬਰੇ ਪਕੌੜੇ। ਸੋ ਜਿਸ ਤਰ੍ਹਾਂ ਪਕੌੜੇ ਬਣੇ ਹੋਏ ਸੀ, ਇਸੇ ਹੀ ਤਰ੍ਹਾਂ ਦਹੀਂ ਚੌਲ ਆਦਿਕ ਇਹ ਸਾਰਾ ਵਰਤਾਉਣਾ ਕੀਤਾ। ਮਰਚ ਧਾਨਿ ਸੋ ਦਦ ਮਹਿ ਬੋਰੇ। ਇਸੇ ਹੀ ਤਰ੍ਹਾਂ ਜਿਸ ਤਰ੍ਹਾਂ ਜਲ ਸਮੇਤ ਦਹੀਂ ਆਦਿਕ ਇਹ ਸਾਰਾ ਵਰਤਾਉਣਾ ਕੀਤਾ ਭੋਜਨ। ਸੂਪ ਬਣੀ ਬਰ ਅਨਕ ਪ੍ਰਕਾਰਾ। ਸੋ ਬਹੁਤ ਸਾਰੇ ਜੋ ਰਸੋਈ ਵਿੱਚ ਬਹੁਤ ਪ੍ਰਕਾਰ ਦਾ ਭੋਜਨ ਬਣਿਆ ਹੋਇਆ ਸੀ। ਖਾਨਪੁਰਾ ਹਰਿ ਨਾਮ ਉਚਾਰਾ। ਤੇ ਖਾਣ ਤੋਂ ਪਹਿਲਾਂ ਸਾਰਿਆਂ ਨੇ ਜੋ ਹਰਿ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਉਚਾਰਨਾ ਕੀਤਾ, ਲੈਣਾ ਕੀਤਾ। ਸਵਾਦ ਸੰਗ ਸਭ ਅਚਵਨ ਕੀਨੋ। ਸਾਰਿਆਂ ਨੇ ਬੈਠ ਕਰਕੇ ਜੋ ਫਿਰ ਪ੍ਰਸ਼ਾਦਾ ਛਕਣਾ ਕੀਤਾ। ਪੁਨ ਪਨਵਾਰੇ ਕੀਨ ਚਬੀਨੋ। ਇਸੇ ਹੀ ਤਰ੍ਹਾਂ ਸਾਰਿਆਂ ਨੇ ਬੈਠ ਕਰਕੇ ਜੋ ਸਾਰਾ ਭੋਜਨ ਵਰਤਾਇਆ ਹੋਇਆ ਸੀ, ਸਾਰਿਆਂ ਨੇ ਛਕਣਾ ਕੀਤਾ। ਦੀਨ ਦਛਨਾ ਦਿਜ ਸਨਮਾਨੈ। ਸੋ ਇਸੇ ਹੀ ਤਰ੍ਹਾਂ ਫਿਰ ਵਰਤਾ ਕਰਕੇ ਬਹੁਰ ਵਿਸਰਜਨ ਹੋਏ ਪਿਆਨੇ। ਸਾਰੇ ਉੱਥੇ ਨਿਹਾਲ ਹੋ ਗਏ ਛਕ ਕਰਕੇ। ਦ੍ਵਿਜ ਹਰ ਦਿਆਲ ਚਹਿਤ ਸੋ ਪਾਵਾ। ਜਿਹੜਾ ਪੰਡਿਤ ਹਰਦਿਆਲ ਸੀ, ਜਿਹੜਾ ਉਹ ਚਾਹੁੰਦਾ ਸੀ ਸਤਿਗੁਰਾਂ ਤੋਂ ਪਾਸ ਬਚਨ ਸਰਵਨ ਕਰਨ ਵਾਸਤੇ, ਉਪਦੇਸ਼ ਸਰਵਨ ਕਰਨ ਵਾਸਤੇ, ਜਿਹੜਾ ਉਹ ਪਹਿਲੇ ਹਫ਼ਤਿਆਂ ਵਿੱਚ ਅਸੀਂ ਕਥਾ ਸਰਵਨ ਕੀਤੀ ਸੀ, ਉਹ ਪਹਿਲਾਂ ਤੋਂ ਹੀ ਚਾਹੁੰਦਾ ਸੀ ਕਿ ਸਤਿਗੁਰਾਂ ਤੋਂ ਉਪਦੇਸ਼ ਸਰਵਨ ਕਰੀਏ। ਉਹ ਜਿਹੜਾ ਉਹ ਚਾਹੁੰਦਾ ਸੀ ਉਹ ਵੀ ਉਹਨੂੰ ਮਿਲ ਗਿਆ, ਉਹਨੇ ਵੀ ਪਾ ਲਿਆ ਹੈ। ਨਾਮ ਲੱਗੀ ਲਿਵ ਪ੍ਰੇਮ ਹੈ ਸ਼ਾਵਾ। ਤੇ ਸਤਿਗੁਰਾਂ ਤੋਂ ਉਪਦੇਸ਼ ਸੁਣ ਕਰਕੇ ਉਹ ਬੜਾ ਨਿਹਾਲ ਹੋ ਗਿਆ ਹੈ, ਨਾਮ ਵਿੱਚ ਲੀਨ ਹੋ ਗਿਆ ਹੈ ਅਤੇ ਸਤਿਗੁਰਾਂ ਦਾ ਪ੍ਰੇਮ, ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਪ੍ਰੇਮ ਜੁੜ ਗਿਆ ਹੈ। ਜਗ ਪਵੀਤ ਪਾਵਨੀ ਗਾਥਾ। ਇਹ ਜਿਹੜੀ ਜਨੇਊ ਦੀ ਗਾਥਾ ਹੈ, ਜਨੇਊ ਦੀ ਸਾਖੀ ਹੈ, ਇਹ ਆਪ ਜੀ ਨੇ ਸਰਵਨ ਕੀਤੀ ਹੈ। ਸੁਨਹਿ ਸੁਨਾਵਹਿ ਜੋ ਹਿਤ ਸਾਥਾ। ਤੇ ਜੋ ਵੀ ਸੁਨੂਗਾ, ਜੋ ਵੀ ਸੁਣਾਊਗਾ ਪ੍ਰੇਮ ਸਹਿਤ। ਭਗਨ ਜਮਿਓ ਕੋ ਦੇਖ ਨ ਲੱਗ ਹੈ। ਸੋ ਇਹ ਜਿਹੜਾ ਜੋ ਜਨੇਊ ਹੈ, ਜਨੇਊ ਹੈ, ਜਿਹੜਾ ਅਸਲ ਜੋ ਗਿਆਨ ਰੂਪੀ ਜਨੇਊ ਹੈ, ਜਿਹੜਾ ਇਹ ਆਪਦੇ ਗਲੇ ਵਿੱਚ ਪਾਉਣਾ ਕਰੂਗਾ, ਕੋਈ ਦੋਖ ਕੋਈ ਇਸ ਤਰ੍ਹਾਂ ਉਹ ਨਹੀਂ ਲੱਗਦਾ ਹੈ। ਪੁਨ ਸ੍ਰੀ ਗੁਰ ਕੇ ਪਗ ਅਨੁਰਾਗ ਹੈ। ਤੇ ਜਿਹੜਾ ਵੀ ਕੋਈ ਇਸ ਤਰ੍ਹਾਂ ਜਨੇਊ ਲਾ ਕੇ ਸਿੱਟ ਦੂਗਾ, ਇਸੇ ਹੀ ਤਰ੍ਹਾਂ ਉਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਨਾਲ ਪ੍ਰੇਮ ਜੁੜਦਾ ਹੈ। ਦੋਹਰਾ ਗਿਆਤੀ ਛਤਰੀ ਅਪਰਜੇ। ਸੋ ਜਿਸ ਤਰ੍ਹਾਂ ਸੋ ਭਾਈ ਦਇਆ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਵਿੱਚ ਵੀ ਇੱਕ ਸਾਖੀ ਆਉਂਦੀ ਹੈ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਸੋ ਸ਼ਿਕਾਰ ਕਰਨ ਨੂੰ ਗਏ ਹੋਏ ਸੀ ਅਤੇ ਭਾਈ ਦਇਆ ਸਿੰਘ ਸਾਹਿਬ ਜੀ ਵੀ ਨਾਲ ਹਨ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਗਾਤਰੇ ਵਾਲੀ ਕਿਰਪਾਨ ਹੈ, ਸੋ ਜਿਸ ਤਰ੍ਹਾਂ ਗਾਤਰੇ ਵਾਲੀ ਕਿਰਪਾਨ ਇੱਕ ਡੋਰੀ ਲੱਗੀ ਹੁੰਦੀ ਹੈ ਸੋ ਮੁੱਠੇ ਨੂੰ, ਸੋ ਜਿਹੜੀ ਉਹ ਸੀ ਉਹ ਟੁੱਟ ਗਈ ਸਤਿਗੁਰਾਂ ਦੀ। ਅਤੇ ਭਾਈ ਦਇਆ ਸਿੰਘ ਸਾਹਿਬ ਜੀ ਉਦੋਂ ਸੋ ਕੁਛ ਸਮੇਂ ਉਹ ਥੋੜ੍ਹਾ ਚਿਰ ਵਾਸਤੇ ਹੀ ਇੱਥੋਂ ਲਾਹੌਰ ਤੋਂ ਆਏ ਸੀ, ਥੋੜ੍ਹਾ ਹੀ ਸਮਾਂ ਹੋਇਆ ਸੀ ਭਾਈ ਦਇਆ ਸਿੰਘ ਸਾਹਿਬ ਜੀ ਨੂੰ। ਅਤੇ ਸਤਿਗੁਰਾਂ ਨੇ ਫਿਰ ਸੋ ਭਾਈ ਦਇਆ ਸਿੰਘ ਸਾਹਿਬ ਜੀ ਨੂੰ ਕਹਿਣਾ ਕੀਤਾ ਕਿ ਇਹ ਜਿਹੜਾ ਸੋ ਜਨੇਊ ਜਿਹੜਾ ਪਾਇਆ ਹੋਇਆ ਸੀ ਉਹ ਭਾਈ ਦਇਆ ਸਿੰਘ ਸਾਹਿਬ ਜੀ ਨੇ ਲਾ ਕੇ ਦੇ ਦਿੱਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ। ਅਤੇ ਫਿਰ ਉਹ ਜਨੇਊ ਨਾਲ, ਉਹ ਤਾਗੇ ਨਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਦੇ ਗਾਤਰੇ ਦੀ ਸ੍ਰੀ ਸਾਹਿਬ ਉੱਤੇ ਜੋ ਉਹ ਡੋਰੀ ਬੰਨ੍ਹ ਦਿੱਤੀ ਸੀ ਮੁੱਠੇ ਦੇ ਨਾਲ। ਅਤੇ ਇਸੇ ਹੀ ਤਰ੍ਹਾਂ ਫਿਰ ਜਦੋਂ ਸੋ ਹੋ ਗਿਆ ਸੀ, ਸਤਿਗੁਰਾਂ ਨੇ ਵਾਪਸ ਭਾਈ ਦਇਆ ਸਿੰਘ ਸਾਹਿਬ ਜੀ ਨੂੰ ਦੇ ਦਿੱਤੀ ਸੀ ਇਹ ਜਨੇਊ। ਅਤੇ ਜਿਹੜਾ ਇਹ ਜਨੇਊ ਸੀ ਭਾਈ ਦਇਆ ਸਿੰਘ ਸਾਹਿਬ ਜੀ ਨੇ ਉੱਥੇ ਸੁੱਟ ਦਿੱਤਾ ਸੀ। ਅਤੇ ਉਸ ਵਕਤ ਕਹਿਣ ਲੱਗੇ ਭਾਈ ਦਇਆ ਸਿੰਘ ਸਾਹਿਬ ਜੀ, ਜਦੋਂ ਪੁੱਛਣ ਲੱਗੇ ਸਿੱਖ, ਸੋ ਭਾਈ ਦਇਆ ਸਿੰਘ ਸਾਹਿਬ ਜੀ ਕਹਿਣ ਲੱਗੇ ਕਿ ਇਹ ਜਿਹੜਾ ਜਨੇਊ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਨਾਮ ਰੂਪੀ ਜਨੇਊ ਦੇ ਦਿੱਤਾ ਹੈ, ਗਿਆਨ ਰੂਪੀ ਜਨੇਊ ਦੇ ਦਿੱਤਾ ਹੈ। ਅਤੇ ਨਾਲ ਹੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸੋ ਬਚਨ ਕੀਤੇ ਹਨ, ਉਪਦੇਸ਼ ਦਿੱਤਾ ਹੈ ਕਿ ਜਿਹੜੇ ਸਿੱਖਾਂ ਵਾਸਤੇ, ਗੁਰੂ ਖਾਲਸੇ ਵਾਸਤੇ ਜਿਹੜਾ ਜਨੇਊ ਹੈ ਇਹ ਗਾਤਰੇ ਵਾਲੀ ਕਿਰਪਾਨ ਹੈ। ਸੋ ਜਿਹੜਾ ਗਾਤਰੇ ਵਾਲੀ ਕਿਰਪਾਨ ਪਾਉਂਦਾ ਹੈ ਅੰਮ੍ਰਿਤਧਾਰੀ ਸਿੱਖ ਹੋਵੇ, ਜਿਹੜਾ ਜਨੇਊ ਪਾਊਗਾ ਉਹ ਫਿਰ ਤਨਖਾਹੀਆ ਹੋਊਗਾ, ਉਹ ਫਿਰ ਪੰਜਾਂ ਪਿਆਰਿਆਂ ਕੋਲ ਪੇਸ਼ ਜਾਣਾ ਪਊਗਾ। ਸੋ ਇਹ ਗੁਰੂ ਖਾਲਸੇ ਵਾਸਤੇ ਜਿਹੜੀ ਗਿਆਨ ਰੂਪੀ ਜਨੇਊ ਹੈ ਉਹ ਅੰਦਰੋਂ ਇੱਕ ਨਾਮ ਰੂਪੀ ਜਨੇਊ ਹੈ, ਅਤੇ ਉੱਪਰੋਂ ਸਾਡੀ ਰੱਖਿਆ ਵਾਸਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇਹ ਗਾਤਰੇ ਵਾਲੀ ਕਿਰਪਾਨ ਬਖਸ਼ੀ ਹੈ ਸਭ ਦੇ ਸਰੀਰ ਦੀ ਰੱਖਿਆ ਵਾਸਤੇ। ਸੋ Sri Guru Gobind Singh Sahib Ji, so there's a sakhi in Sri Guru Gobind Singh Sahib Ji Maharaj's times. Bhai Daya Singh Sahib Ji has newly come from Lahore, and Sri Guru Gobind Singh Sahib Ji Maharaj is out in the jungles hunting. And at that point, Satguru Sri Guru Gobind Singh Sahib Ji Maharaj is gatre wali kirpan. So normally when you have a kirpan, there's a dory that ties to the mutta, and that had broken.
And Sadhguru Guru Gobind Singh Sahib Ji Maharaj, the Janeu that Bhai Daya Singh Sahib Ji was wearing, the tagga, they gave that to Guru Gobind Singh Sahib Ji. And Guru Gobind Singh Sahib Ji used that to tie the tagga, so he used it to tie to the mutta and the gatra. They gave that back to Bhai Daya Singh Sahib Ji, and Bhai Daya Singh Sahib Ji, so throw it away. And Bhai Daya Singh Sahib Ji said to them that this tagga is no need for me now. That you have given me Gyan Rupi, so it's like Sri Guru Nanak Dev Sahib Ji Maharaj Ji talks about the Asal Janeu, the Gyan Rupi Janeu, the Naam Rupi Janeu, that has been given to me in my heart by Sri Guru Gobind Singh Sahib Ji. And then at that point, Guru Gobind Singh Sahib Ji also said, for the Guru Khalsa, for the Guru, so Guru ke Sikh, Jede Han Amritari Sikh, for them, the Janeu that we wear on the outside is the Gatre Wali Kirpan. So, Andron, we have the Gyan Rupi Janeu that Maharaj Sri Guru Nanak Dev Sahib Ji tells us about in this Katha, the one that we have to put on ourselves that goes with us to the Parlok, basically japping the Naam of Akal Purkh Waheguru, doing the Sift Salah, doing the Mema of Akal Purkh Waheguru, that Gyan Rupi Janeu we have on our inside, and as the Guru Khal said, the Maryada that Guru Gobind Singh Sahib Ji Maharaj has bakshed us, that we have a Gatre Wali Kirpan on top, that is the Janeu that we wear on the, so where we are wearing on the outside is the Gatre Wali Kirpan for Amritari Sikh, for the Guru Khalsa. This is for the Rakhya of our body, and on the inside, the Rakhya of our soul, the food for our soul, that's the Gyan Rupi Janeu. So that is what Guru Gobind Singh Ji Maharaj blesses Bhai Daya Singh Sahib Ji with Hanji. Gyati Shatri Aparje, ਜਿਹੜੇ ਫਿਰ ਉਸ ਵਕਤ ਦੇ ਛਤਰੀ ਸੀ ਅਤੇ ਉਹਨਾਂ ਦੇ ਸੰਬੰਧੀ ਵਿਪਰਜ ਪ੍ਰੋਦਾ ਸਾਥ, ਬ੍ਰਾਹਮਣ ਸਾਰੇ ਪ੍ਰੋਦਾ ਜਿਹੜੇ ਨਾਲ ਬੈਠੇ ਹੋਏ ਸੀ, ਉਸਤਤ ਉਚਰਤ ਸਦਨਗੇ। ਸੋ ਉਸ ਵਕਤ ਇਹ ਸਾਰੀ ਸਾਖੀ ਤੋਂ ਬਾਅਦ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸੁੱਖਾਂ ਦੇ ਦਾਤੇ, ਉਹਨਾਂ ਦੇ ਬਹੁਤ ਹੀ ਉਸਤਤ ਕੀਤੀ, ਇਹ ਛਤਰੀਆਂ ਨੇ ਬ੍ਰਾਹਮਣਾਂ ਨੇ ਬਹੁਤ ਹੀ ਉਸਤਤ ਕਰਨਾ ਕੀਤੀ। ਜੋ ਗੁਰੂ ਦੀਨਾਨਾਥ, ਦੀਨਾਨਾਥ ਦੀਨਾ ਬੰਧੂ ਗਰੀਬਾਂ ਦੇ ਮਾਲਕ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਫਿਰ ਉੱਥੇ ਬਹੁਤ ਉਸਤਤੀ ਹੋਈ। ਇੱਥੇ ਜੋ ਪ੍ਰਸੰਗ ਦੀ ਸਮਾਪਤੀ ਹੈ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਇਸ ਸਾਖੀ ਵਿੱਚ ਸਾਨੂੰ ਉਪਦੇਸ਼ ਦਿੱਤਾ ਹੈ, ਸਮਝਾਉਣਾ ਕੀਤਾ ਹੈ। ਇਹ ਜਿਹੜਾ ਜਨੇਊ ਹੈ, ਜਿਹੜੇ ਇਹ ਸਨਾਤਨ ਧਰਮ ਬਾਰੇ ਪਾਉਂਦੇ ਹਨ, ਇਹ ਜੋ ਪਖੰਡੀ ਹੈ ਇੱਕ ਕਿਸਮ ਦਾ, ਇਹ ਲੋਕ ਦਿਖਾਵਾ ਹੀ ਹੈ। ਜਿਹੜਾ ਅਸਲ ਜਨੇਊ ਸਾਡੇ ਨਾਲ ਪਰਲੋਕ ਵਿੱਚ ਜਾਊਗਾ, ਉਹ ਗਿਆਨ ਰੂਪੀ ਜਨੇਊ ਹੈ। ਸਤਿਗੁਰਾਂ ਨੇ ਜੋ ਸ਼ਬਦਾਂ ਵਿੱਚ ਸਾਰਾ ਸਮਝਾਇਆ ਹੈ, ਸੋ ਸੰਖੇਪ ਰੂਪ ਵਿੱਚ, ਸੋ ਜੇ ਇਸ ਹਫ਼ਤੇ ਅਸੀਂ ਕਥਾ ਸਰਵਨ ਕੀਤੀ ਹੈ, ਇੰਗਲਿਸ਼ ਵਿੱਚ ਵੀ ਦੱਸਣਾ ਕਰੀਏ। ਸੋ ਇਨ ਦਿਸ ਵੀਕਸ ਕਥਾ we were blessed, we heard the katha. Sadhguru Guru Nanak Dev Sahib Ji Maharaj explains from the Shabad that we heard in the previous Pankti. So they explained the meaning of that. Hanji. Mahalla Pehalla Lakh Choriya Lakh Jariya. So they explained that the people that do lakhan di gintiyan, so choriyan, so robberies, hanji, lakh jariyan, so vibchar, that do putte kaam vashna things, hanji. Lakh Kuriya Lakh Gal. And they give jhutiyan gawahiyan, so false, so they give jhutiyan gawahiyan. Lakh Thagiya Pehnamiya. They use bad language, do thagiyan with people, and they do so look ke they do bad deeds, hanji. Raat din sajiya naal. And day and night they are lean with these bad deeds. Tag kapaho katiya. So then they get this kapaho, so this cotton. Brahman vatte They bring it to the aaye. Brahman, and that Brahman vats it, so they twist it into this tagga. Kohi bakarin khaya. So when they want to put this janeu on this tagga, they so like we have heard, they normally do like a langar. They call all the Brahmans, they call all the Kshatris, and they do a langar. So Maharaj is explaining, they get bakare, they get goats, and they cook it and eat it. Sabko akhe paaye. And then after they've all eaten and become rajje hoy, then they say put the janeu on now, hanji. Hoye purana suttiya. But then when that tagga becomes old, that janeu becomes old, Pee fir paiya hor. then they throw that janeu and then they put a new one on. Nanak tag na tuttai. But Sadhguru Sri Guru Nanak Dev Sahib Ji Maharaj is so explaining this hypocrisy, that when they throw this one, they put a new one on. But Maharaj says the true janeu, the Gyan Rupi janeu that we need, that stays with us forever. That goes with us in the Parlok when we have to go to the Dharmaraja. That goes when we become one with the Akal Purkh Waheguru. If we come out this Gyan Rupi janeu, that Gyan Rupi janeu, the one that has jor in it, the one that is strong, that doesn't break, that goes with us in the Parlok. So Sadhguru Ji explains this, and that this janeu, this is the one that we need. The one that they have the Puratan one, the Purana one, and then they throw it away. Je tag hova jor. So Jeta Gohova Jor, so like when it becomes strong,
that goes with us into the next life. And Sadhguru Ji basically explains this to Pandit Hardayal Ji. And when everybody's listening, they try, mallo malli, so just out of nowhere, they try to just throw the tag on Maharaj. And Maharaj so kills this Pakhand off, and they go chup at that point, they kill this Pakhand off. And then Maharaj, so there's Pandit Hardayal Ji also sat there. And from the previous weeks we have heard that Pandit Hardayal Ji wanted a bhajan of Sri Guru Nanak Dev Sahib Ji Maharaj, wanted an Upadesh. So at that point, in their heart, they want to hear a Upadesh of Maharaj. So they speak up and they say, Maharaj, the bhajans that you have told us here, only the good karams, the people who have good karams, the good karams from their previous lives, only they will be able to understand the truth that you are telling us. And the Shuddhata in their hirda, the people who have purity in their hirda, only they'll be able to understand that what you are telling us is the truth. The people that are lean in these padarthas of this world, the people that do bad deeds when coming to this world, they will understand what you are saying, Maharaji. So he explains that, and then Maharaj, he says to, does a benti to Maharaj, but please, this Gyan Rupi Janev that you are talking about, please tell us more about it. How do we get this Gyan Rupi Janev? Tell us more about it. So Maharaj then further uchars the Shabad. Mahalla Pehla Nai Manne Pat Upaja. So Maharaji explains, so this cotton plant that grows, for this to grow, we need to believe in Akal Purkh Vaheguru's name. So we need we need to believe in Akal Purkh Vaheguru's name. That is how this plant will grow. Hanji. Salahi Sach Soot. And then that cotton that grows off it, Salahi Sach Soot, to turn that into a tagga, to turn that into the Soot, we need to do Akal Purkh Vaheguru's fifth salah. So do their memma, do their praises. We do that through kirtan, jumping the naam, listening to Katha. This is how we praise Akal Purkh Vaheguru. And doing that in the Sadh Sangat, that is how we create the Gyan Rupi Tagga. Dargah Andare Paiya. So when we go to Akal Purkh Vaheguru's Dargah, that is what we will wear. Tagana Tuta Se Poot. And this Tagga, this Janev, Sadhguruji explains to Pandit Hardayal Ji, this one doesn't break. This one goes with us in the next life. This is the true Gyan Rupi Janev. So then further on, Sadhguruji explains this to Pandit Hardayal Ji, and at that point he understands and he becomes Nihal. He is happy because he has got the Upadesh that he wanted from Sri Guru Nanak Dev Sahib Ji, and he's saying, Tan ho Sri Guru Nanak Dev Sahib Ji Maharaj, that nobody understands your Shakti, nobody understands that you are Akal Purkh Vaheguru Ji Saroop, and he does both Memma of Akal Purkh Vaheguru. At that point, he becomes Nihal, and then at that point, Baba Mai Katha Kalu Ji says to everybody that have come, it was only Pandit Hardayal Ji that understands Sri Guru Nanak Dev Sahib Ji. The rest, they're still stuck in their own minds, in their own hankar. So then at that point, Baba Mehta Kalu Ji tells everybody that the langar that they have got tayar, the bakri that they have brought, everybody sit and eat. So that's what happens. All the Brahmins sit in a line, all the Kshatris sit in a line, they eat the food that was prepared. And at that point, this is where the Katha starts to end. So Pandit Hardayal Ji is very happy that they have got the bhajan that they wanted. And then Kavi Parson Tok Singh Sahib Ji explains, in the end of the Katha, the Jag Pavit Pavani Katha, this is the Sakya of Guru Nanak Dev Sahib Ji Maharaj and the Janev, how they finish the Pakhand. Sunah Sunava hai Johit Satha. Whoever listens and understands it with prem or sanas it further, teaches us. So sanas this Sakhi to anybody. Bhagan Janyu ko dokh na laga. So they don't get dukhi. They understand Akal Purkh Vaheguru Ji's hukam. They don't get dukh in their lives. Pun Sri Guru Nanak Pag Anuraga. And people so throw away this Janev, this physical Janev that they're talking about, and bring this Gyan Rupi Janev on their gala. They will be blessed with the charan of Sri Guru Nanak Dev Sahib Ji, with the prem of Sri Guru Nanak Dev Sahib Ji Maharaj. So then at that point, Kavi Parson Tok Singh Ji explains that all the Brahmins and the Kshatris do Maharaj's Ustati at that point. Sri Guru Nanak Dev Sahib Ji, Dina de Malak, so Gariban de Malak, they do their Ustati, and that is where the Katha Samapat. इथे कथा दी समाप्ति है. सारी संगत ने कृपा की है, शीश बख्शिया है. ऐसे ही तरह सतगुरु श्री गुरु ग्रंथ साहिब जी महाराज जी निर्विघ्नता सहित इस तरह कथा करवाते रहन. सो अखीर दी दो पंक्तियां पढ़ करके गुरु की उस्तत करके कथा की समाप्ति करिए जी. देहो सजना सी छड़िया जो होवे साहिब सुमेल, लिखा कथा है ना छुटिया, खिन खिन भूलनहार, बख्शनहार बख्शला, नानक पार उतार. ज्ञाति क्षत्रि अपर जे विप्र जे प्रोदा साथ, उस्तत उचरत सदन गे, जो गुर दीना नाथ. वाहिगुरु जी का खालसा, वाहिगुरु जी की